خاندان زہرا پہ بلند ترین صلوات. صلوات اچھے آواز مان پڑو جی. سارے صاحبان اپنی دعاواں نو ذہن وچ رکھو. صلوات ایڈی سونی پڑھو جو مجلس پڑھن تے دل کرے جی. أعوذ بالله من الشيطان الرجيم. بسم انتظار نہیں کرایا، تسی بھی انتظار نہ کرو. جے سنو تو مجلس پڑھن دے موڈ اچ کھلو تا. صلوات باواز بلند سارے صاحبان. اللہم صلی السلام علی اشرف الانبیاء والمرسلین. صلوات علی وصیہ جیو بھائی. اچھا بسم اللہ. امیر المومنین ہاتھ بلند نعرہ حیدری. ماشاءاللہ حسین زدار وس دے رہے. بالکل میں دیر نہیں کیتی، سفر طویل ہے اور میرے بعد بڑے سارے پیو دا پتر ہے. مولا پیو دا سایہ سلامت رکھنے، علی جعفر نو مالک اپنی ڈیوٹی قبول فرماوے. جتنا وقت ہے واجب نہیں بلکہ وجب سمجھ کے ایک جملہ میں تھوڑے معیار دا کوشش کر سا، فضائل دا میں پڑھنے، اس دے بعد رج کے مصائب. دین جس دا نا ہے اسلام،
دین جیسی تحریک نو کامیاب کرن واسطے جتھے دولت دی لوڑ پئی ہے جناب خدیجہ دی دولت کم آئی. بہت شکریہ. جتھے خون دی لوڑ پئی جناب ابو طالب علیہ السلام دا خون کم آیا. دس رمضان منسوب ہے جناب ملکۃ العرب نال. بھی رمضان شہادت ہے کائنات دے امیر دے سلسلے چ. انی وی کی مخصوصی ہوں. ایک جملہ جناب عمران دی شان دا سنو، ایک جملہ ملکۃ العرب دی شان دا. اگر جناب عمران اور پھر علی جعفر دے بابا جی وہ منسوب ہی ذاکر جناب عمران نال، انج گل پریشان تو نہ ہو گئے. شان عمران تو سب بڑی بڑی سنی، اس انداز نال اگر پہلے نہ سنی ہوے تے تسی میں جاندا حق قسم کرن والے نو تسی منی ہی نہیں. محمد مصطفیٰ اللہ دا نبی، علی اللہ دا ولی، فقط محمد نبی نہیں بلکہ سردار انبیاء ہے. فقط علی ولی نہیں بلکہ سردار اولیاء ہے. ایک جھولی ہے جس دا مالک جناب ابو طالب. اس جھولی چوں ایک بچہ جوان ہویا نبیاں دا سردار بنیا، بابا جی دوجا بچہ جوان ہویا ولیاں دا سردار بنیا. اختیار کتنا ہے ان دو ہستیاں دا. بھائی شہزاد جی بڑے مور والے زدار بیٹھو. بابا جی محمد نبیاں دا سردار ہے، انگل دا اشارہ کیتا تے چند دے دو بولو دے صحیح ٹکڑے ہو گئے. اے محمد دے حد دا اختیار ہے، علی دے حد دا اختیار ہے، لتھیا سورج حد دا اشارہ کیتا. گل اس بندے نال نہیں جڑا 80,000 ویکھ کے داد دیندا ہے، گل اس بندے نال ہے جڑا گل نو گل دی داد دیندا ہے. گجرات والے محمد دے ہتھ وچ طاقت تے چن دو ٹکڑے، علی دے ہتھ وچ طاقت تے سورج ولا ویندا ہے. میں نہیں جاندا اختیار ابو طالب کتنے، عمران دے ہتھ وچ کتنی پاور ہے. او جناب عمران سجے ہتھ دا اشارہ کرن محمد نو آنا پوندا ہے، کھبے ہتھ دا اشارہ کرن علی نو آنا. آئے ہائے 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 جڑے ہاتھ بلند ہوئے سلام کر رہے ہیں، ہاتھ چاؤ حیدری. بہت شکریہ جی، بہت نوازش. بسم اللہ کرو، بسم اللہ. سارے بولو حیدر. بہت شکریہ جی، تسا مول پا دیتا ہے جی، یہ تھوڑے تے کرم ہے. انشاءاللہ قبرستان چ نہ پڑھنا پوے. بسم اللہ بابا جی، ایڈا سونا جملے جناب ملکۃ العرب دا پڑھا. عرب وچ تانا چلدا ہی، تانا تانا سمجھ دیو مینا. مکے دی ایک عورت آ کے تانا دتا خدیجہ الکبرا، 80,000 اٹھ تیرا ٹردا ہی سامان تجارت واسطے. اس گھر آ کے فاقے کٹنے پینی، ظاہرن پیوند لگے ہوئے کپڑے پاونے پینی، دولت یاد آندی ہو سی. آخری عزادار تک جس بندے دا ہاتھ تھلے رہ گیا، اگلی مجلس تک میں دکھ ضرور رکھ سی. جو اتنا اچھا مجمع تے جملہ ضائع ہو گیا. مسکرا کے ملکہ تو لڑا پیا دن، کائنات دی دولت تے میری تک نہیں پوندی، جڑے ویلے زہرا جیسی دھی میں ماں سڑیں دی. ہائے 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 ہائے، تھوڑی زندگی دراز ہوئے بھائی، جوانی سلامت ہوئے. بہت شکریہ جی، ہاتھ چاؤ بولو حیدری، زندگی دراز ہوئے. بسم اللہ بابا جی، کیا کہنے جی، ماشاء اللہ سبحان اللہ. ایک جملہ جی میں پڑھنا جی فضائل. اللہ اکبر. پھر اچھا ملکۃ العرب، آواز آئی کائنات دی دولت تے میری تک نہیں پوندی جس ویلے بتول بن ماگ. اور پھر اس نے گل ڈائیورٹ کیتی، گل چینج کیتی. اس عورت آخا تیرا پیو ہے خویلد، خدیجہ بنت خویلد. چاچا تو فیل جی، اس دا تر امتیاز عرش نال ٹکر کھاندا ہی.
ਥੱਕੋ ਨਹੀਂ ਤਾਂ ਜੁਮਲਾ ਆਖਾਂ ਜੀ। ਤੁਰਾ ਇਮਤਿਆਜ਼ ਅਰਸ਼ ਨਾਲ ਟੱਕਰ ਖਾਂਦਾ ਈ, ਤੁਰਾ ਇਮਤਿਆਜ਼ ਅਰਸ਼ ਨਾਲ ਟੱਕਰ ਖਾਂਦਾ ਈ, ਜਿਹਦੇ ਨਾਲ ਨਿਕਾਹ ਕੀਤਾ ਈ ਇਸ ਘਰ। ਫਾਕੇ ਜ਼ਾਹਿਰਨ ਕੱਟਣੇ ਪਏ ਨਹੀਂ, ਲਿਬਾਸ ਪੈਬੰਦ ਲੱਗੇ ਹੋਏ ਪਾਉਣੇ ਪਏ। ਸ਼ੇਬ ਅਬੀ ਤਾਲਬ ਵਿੱਚ ਸੋਸ਼ਲ ਬਾਈਕਾਟ 3 ਸਾਲ ਬਰਦਾਸ਼ਤ ਕਰਨਾ ਪਿਆ ਤੇਰੇ ਪਿਓ ਦਾ। ਤੁਰਾ ਇਮਤਿਆਜ਼ ਅਰਸ਼ ਨਾਲ ਟੱਕਰ ਖਾਂਦਾ ਈ, ਕਾਇਨਾਤ ਕਲੀਮ ਅੱਬਾਸ ਦੇ ਵਸੇ ਚੋਵੇ ਮੈਂ ਜਵਾਬ ਤੋਂ ਕੁਰਬਾਨ ਕਰ ਦੇਵਾਂ। ਮਲਿਕਤੁਲ ਰੱਬ ਦਾ ਆਵਾਜ਼ ਆਇਆ, ਆਪਣੇ ਕੀਦੇ ਤੇ ਜਾ ਕੇ ਇਲਾਜ ਕਰਾਓ। ਮੇਰੇ ਪਿਓ ਦਾ ਤੁਰਾ ਇਮਤਿਆਜ਼ ਅਰਸ਼ ਨਾਲ ਥਲਿਓਂ ਟੱਕਰ ਖਾਂਦਾ ਈ, ਨਿਕਾਹ ਉਹਦੇ 'ਚ ਬੈਠੀ ਆ ਜਿਹਦੀ ਜੁੱਤੀ ਅਰਸ਼ ਤੇ ਵਹਿੰਦੀ ਹੈ। ਹਾਏ ਨਹੀਂ ਆਇਆ ਬੰਦਾ ਜਿਹੜਾ ਨਹੀਂ ਬੋਲਿਆ। ਬਹੁਤ ਸ਼ੁਕਰੀਆ। ਆਹ ਸੁਭਾਨ ਅੱਲਾ, ਬਹੁਤ ਸ਼ੁਕਰੀਆ ਜੀ। ਅੱਲਾਹੁ ਅਕਬਰ। ਮੌਲਾ ਜੀ ਨੇ ਕਿਹਦਾ ਰਾਸ ਸੁਣਿਆ? ਅੱਛਾ, ਅੱਲਾਹੁ ਸੁਭਾਨ ਅੱਲਾ। ਇਹ ਚੱਲ ਲਵੇ ਜੀ। ਅੱਛਾ ਚਲੋ, ਕੋਈ ਗੱਲ ਨਹੀਂ, ਚਲੋ ਜਿੱਥੋਂ ਤੱਕ ਆਵਾਜ਼ ਜਾ ਰਹੀ। ਮੇਰੇ ਪਿਓ ਦਾ ਤੁਰ ਇਮਤਿਆਜ਼ ਅਰਸ਼ ਨਾਲ ਟੱਕਰ, ਹਾਂ ਥੱਲਿਓਂ ਟਕਰਾਂਦਾ ਈ ਤੇ ਨਿਕਾਹ ਉਹਦੇ 'ਚ ਬੈਠੀਆਂ ਜਿਹੜਾ ਜੁੱਤੀ ਪਾ ਕੇ ਅਰਸ਼ 'ਤੇ। ਬੰਦਿਆਂ ਸਮਝੀ ਨਹੀਂ। ਅੱਲਾਹ ਅਕਬਰ। ਚਲੋ ਇੱਕ ਹੋਰ ਜੁਮਲਾ ਮੈਂ ਵਧਾਵਾਂ ਜੀ, ਤਾਂ ਕਿ ਮਾਹੌਲ ਬਰਕਰਾਰ ਹੋ ਜਾਏ, ਮੈਂ ਪਰੇਸ਼ਾਨ ਤਾਂ ਨਹੀਂ ਕਰ ਰਿਹਾ। ਜਵਾਨੀ ਸਲਾਮਤ। ਉਹ ਫਿਰ ਕੁਝ ਬੰਦੇ ਮੁਸ਼ਰਕੀ ਨੇ ਮੱਕਾ ਤਲਵਾਰਾਂ ਲੈ ਕੇ ਨਾ ਮੁਹੰਮਦ ਦੇ ਬੂਹੇ 'ਤੇ, ਉਹ ਜੀ ਅਸਾਂ ਮੁਹੰਮਦ ਨੂੰ ਕਤਲ ਕਰਨਾ ਹੈ। ਅੰਦਰ ਬੈਠੀ ਗਈ ਮਲਿਕਤੁਲ ਅਰਬ, ਬਲਕਿ ਚਲੋ ਮੈਂ ਇਸ਼ਾਰਾ ਕਰਾਂ, ਤੁਹਾਡਾ ਵੀ ਇਮਤਿਹਾਨ ਲਵੀਏ, ਸਾਡਾ ਤਾਂ ਰੋਜ਼ ਇਮਤਿਹਾਨ ਹੈ। 5 ਸਾਲ ਮੁਹੰਮਦ ਦੀ ਸ਼ਰੀਕੇ ਹਯਾਤ ਰਹਿ ਕੇ ਅਤੇ ਲਾ ਸ਼ਰੀਕ ਰਹੀਏ। ਜਿਹੜੇ ਪਹੁੰਚਣ ਬੋਲਣ ਭਾਈ ਸ਼ਹਿਦਾਦ ਜੀ ਮੇਰੇ ਨਾਲ, ਬਹੁਤ ਸ਼ੁਕਰੀਆ ਜੀ। ਜਿਹੜੇ ਇਸ ਗੱਲ 'ਤੇ ਬੋਲਿਓ ਮੈਂ ਦਾਤ ਦੇ ਰਿਹਾ ਜੀ। ਆਓ ਜੀ ਬਿਸਮਿਲ੍ਲਾ ਕਰੋ, ਕੁਰਾਨ ਪੜੋਗੇ ਐ ਦਰੀ। ਹਾਏ ਹਾਏ ਹਾਏ, 5 ਸਾਲ ਸ਼ਰੀਕੇ ਹਯਾਤ ਰਹਿ ਕੇ ਲਾ ਸ਼ਰੀਕ, ਯਾਨੀ ਇਸ 5 ਸਾਲੇ ਇੱਕ ਹੋਰ ਵਾਰੀ ਇੱਕ ਜੁਮਲਾ ਕੀ ਤੁਸੀਂ ਸੁਣੇ ਹੀ, ਐਡਾ ਸੋਹਣਾ ਮੇਰਾ ਦਿਲ ਛੱਡਣ 'ਤੇ ਕਰਦਾ ਹੀ ਨਹੀਂ ਪਿਆ। ਲਾ ਸ਼ਰੀਕ ਰਹੀ, ਉਸਦੀ ਵਜ੍ਹਾ ਇਹ ਹੈ, ਇਸ 5 ਸਾਲ ਦੇ ਅਰਸੇ ਦੇ ਦੌਰਾਨ ਇਸ ਹਰਮ ਦੇ ਹੁੰਦਿਆਂ ਮੁਹੰਮਦ ਦੇ ਹਰਮ ਵਿੱਚ ਹੋਰ ਕੋਈ ਹਰਮ ਆਇਆ ਨਹੀਂ। ਗੱਲ ਸੁਣੋ ਗੁਜਰਾਤ ਵਾਲਿਓ, ਤੁਸਾਂ ਹੱਕ ਅਦਾ ਕੀਤਾ, ਉਮੁਲ ਮੋਮਿਨੀਨ ਹੋਣਾ ਹੋਰ, ਉਮੁਲ ਮਾਸੂਮੀਨ ਹੋਣਾ ਹੋਰ। ਬਹੁਤ ਸ਼ੁਕਰੀਆ ਜੀ, ਤੁਹਾਡੇ ਹੱਥ ਸਲਾਮਤ ਬਈ। ਜਵਾਨੀਆਂ ਮਾਣੋ, ਬਹਿਣਾਂ ਨੂੰ ਨਸੀਬ। ਸੁਭਾਨ ਅੱਲਾ, ਸੁਭਾਨ ਅੱਲਾ, ਅੱਲਾਹੁ ਅਕਬਰ ਜੀ। ਅੱਛਾ, ਵਾਹ ਵਾਹ, ਹਾਂ ਹਾਂ, ਸੁਭਾਨ ਅੱਲਾ। ਵਜ਼ੀਫੇ 'ਚੋਂ ਉਮੁਲ ਮੁਮਿਨੀਨ ਹੋ ਕੇ ਲੈਣਾ ਹੋ ਰੇ, ਇਸਲਾਮ ਨੂੰ ਦੇਣਾ ਹੋ ਰੇ, ਨਹੀਂ ਤਵੱਜੋ ਫਰਮਾਈ ਮੈਂ ਕਿਹਾ ਜੀ। ਉਹ ਫਿਰ ਉਹਨਾਂ ਆਖਿਆ ਜੀ ਕਤਲ ਕਰਨਾ ਮੁਹੰਮਦ ਨੂੰ, ਅੰਦਰੋਂ ਮਲਿਕਤੁਲ ਅਰਬ ਦਾ ਆਵਾਜ਼ ਆਇਆ, ਮੁਹੰਮਦ ਪਰੇਸ਼ਾਨ ਨਾ ਹੋਵੀਂ, ਮੈਂ ਆਵਾਜ਼ਾਂ ਸੁਝਾਉਣੀਆਂ, ਇਹਨਾਂ 'ਚੋਂ ਬੰਦੇ ਹੀ ਕੋਈ ਨਹੀਂ ਜਿਸ ਮੈਂ ਖਦੀਜਾ ਦਾ ਕਰਜ਼ਾ ਨਾ ਦੇਣਾ ਹੋਵੇ। ਆਹਾ, ਤੁਹਾਡੇ ਮਿਆਰ ਨੂੰ ਸਲਾਮ ਹੈ ਗੁਜਰਾਤ ਵਾਲਿਓ, ਇਹਨਾਂ ਕਰਜ਼ਾ। ਅੱਛਾ ਚਲੋ, ਮੈਂ ਇੱਕ ਲਤੀਫ ਜੀ ਗੱਲ ਕਰਾਂ। ਅਲੀ ਜਾਫਰ, ਬੰਦੇ ਪੈਸੇ ਲੈਣੇ ਹੋਣ ਨਾ, ਉਹ ਪੈਸੇ ਲੈਣ ਵਾਲਾ ਬੰਦਾ ਆ ਕੇ ਦਸਤਕ ਕਰਦਾ ਬਾਹਰੋਂ, ਅਤੇ ਅੱਬੇ ਰੇ ਘਰ ਹੀ ਆਉਂਦੇ ਨਾ, ਤਾਂ ਪਤਾ ਹੁੰਦਾ ਆਇਆ ਪੈਸੇ ਲੈਣੇ। ਦਿਲ 'ਚ ਆਪਣੇ ਪੁੱਤਰ ਨੂੰ ਆਖਿਓ, ਉਸ ਨੂੰ ਆਖ ਅੱਬਾ ਜੀ ਪਿਆ ਦੇਣ, ਮੈਂ ਘਰ ਹੀ ਕੋਈ ਨਹੀਂ, ਦਸਤੂਰ ਹੈ ਜੇ ਕੋਈ ਨਾ। ਇੱਥੇ ਕੰਮ ਵੀ ਉਲਟਾ ਹੀ, ਪੈਸੇ ਜਿੰਨਾ ਦੇਣੇ ਆਣੋ ਬੂਹੇ ਤੋਂ ਬਾਹਰ, ਅਤੇ ਜਿਸ ਕਰਜ਼ਾ ਬਾਬਾ ਜੀ ਅਲੀ ਹੁਸੈਨ ਸ਼ਾਹ ਜੀ ਲੈਣ ਆਈ ਉਹ ਵਿਹੜੇ ਦੇ ਅੰਦਰ, ਰੋਥੀ ਉਹਨਾਂ ਆਵਾਜ਼ ਸੁਣੀ, ਤਲਵਾਰਾਂ ਨੇ ਆਮੇ 'ਚ ਪਾ ਕੇ ਕੰਬਣ ਲੱਗ ਪਿਆ, ਉਹਨਾਂ ਆਖਿਆ ਬੀਬੀ ਕੋਈ ਮਾਫ਼ੀ ਵਾਲਾ ਚੱਕਰ ਹੈ? ਐ ਦੀਨ ਦਾ ਵਾਰਿਸ ਘਰ ਰੇ ਮੇਰਾ ਮੁਸਲਮਾਨ ਭਾਈ, ਮੁਤਮਿਨ ਹੋ ਕੇ ਮਲਿਕਤੁਲ ਅਰਬ ਪਿਆ ਦੇਣ, ਹਾਂ ਇੱਕ ਰਸਤਾ ਮਾਫ਼ੀ ਦਾ ਹੈ, ਜਿੱਥੇ ਜਿੱਥੇ ਖਲੋਤੇ ਹੋ ਕਲਮਾ ਮੁਹੰਮਦ ਦਾ ਪੜੋ, ਕਰਜ਼ੇ ਮਾਫ਼ ਕਰਦੀ ਵੈਸਾ, ਕਲਮਾ ਮੁਹੰਮਦ ਦਾ ਪੜੋ।
بہت شکریہ بھائی جان. اللہ اکبر, سبحان اللہ, سبحان اللہ. بڑا مارے ہے مسلمان علی دیاں دیاں نو. چونکہ میری ترتیب ہے میں خطبے تو پہلے دعا منگوائیں, لیکن اج میں دعا نہیں منگی. میرا دل لئی میں وسدیاں اکھاں چ دعا منگا. ایک زدار بیمار ہے, ایک ہور دی میں میرے دعا ہے, اور بہت پیارے بھائی چودھری زمان صاحب دی صفیدہ قبول ہوئے. اور خصوصی دعا ہے سید حیدر عباس رضوی. اس گل نو اسی پہ رونے ہاں. گجرات والے شاء اللہ نکی عمر چ یتیم کوئی نہ ہوئے. مرحبا, مرحبا, حوصلے نال بھائی. اے ساڈے منن دا معیار ہے. مولا نو ضرب لگی تے کچھ وقت دے بعد ہی سیدزادے دا ایکسیڈنٹ ہو گیا. اے واقعہ کچھ آکھدا ہے, قسم قرآن دی ادھار نہیں رکھ دے. اے جنازے تے بھی خیرات دین دین. مولا سیدزادے دے پتراں دی زندگی دراز فرماوے. یقین اندر جات سید دے بلند دین. لیکن پتہ تو اس ماں نو ہے نا. بابا عمران کاظمی, بابا ذریعت شاہ جی سارے پہنچے. موٹر وے تو انہاں نوہ پڑھ کے دسیا ہے سن حیدر رضوی نالوں حسین دے اکبر دا چوکھا رمان. حسین دے سونے پتر دا صدقہ مالک درجات بلند فرماوے. ہر ذاکر دے سفر مولا بے خطر فرماوے. پیو دا نام علی ہے, دی دا نام جناب زینب سلام اللہ علیہا. میں انتخاب کیتا ہے پیو دا سر زخمی, دی دا بھی سر زخمی. پیو دا سر کوفے زخمی ہویا, دی دا سر شام دے جنگلاں دے باہر. اے بھی گل مشترک کئی گجرات والے کتنی ہائے کریں حق ادا ہوئے. پیو نو بھی قاتل کنڈل پاسو حملہ کیتا, دھی تے بھی قاتل کنڈل پاسو حملہ کیتا. ایک جگہ تے آ کے فرق چوکھا ہو گیا. پیو نو چاہن والے پتر آن, تے دھی شام دے جنگلاں دے باہر ٹریے. سجاد رو کے پیا دین, میرا ضعیفاں تے باقر چھوٹا ہے. مرحبا, مرحبا. تھوڑی جی کیفیت بڑھانا مسئلہ والی. اللہ تعالی ہائے قبول فرماوے. بڑے حوصلے نال بابا جی میں ویکھ رہا ہوں ہر اک تیار ہے وسن واسطے. یہ کوئی میرا کمال نہیں, یہ تواڈے تے ترس علی دی دھی دا. میں قریب تو گل شروع کراں. جناب جعفر تیار تجارت دی غرض نال شام آئے. شام آ کے میرے سردار نوکر نو آکھیا, اے جڑی شام دی جاگیر ہے نا, اے میں دید نہ کرانی. ذرا اس زمین دے مالک نو آک زمین فروخت کر دے. نوکر جا کے پوچھے ہو سکے, ہاں جی زمین فروخت کر سا, قیمت 60,000 دینار. حجرے چ بہ کے جناب جعفر تیار رو پے. گجرات والے نوکر نو آدھے, اس نو آک اگر زمین دا سودا میرے نال کرنی پھر مہربانی کر کے میرے حجرے چ آ. اس دی وجہ کیڑی ہے؟ جعفر تیار رو کیا دن, میری مجبوری وڈی ہے, اس زمین دا سودا میں بازار چ نہیں کرنا. جڑے بندے ذاکری سن دے سر چا کے ویکھو میرے پاس, اس زمین دا سودا بازار چ جی نہیں کرنی. وہ پھر مالک مکان پہنچ گیا, قیمت ادا ہوئی. علی دی ولی عدید نا جاگیر, جڑے ذاکر پڑھ دے نا اپنی جاگیر چ آ کے زخمی ہوئی. اے او ویلے جس ویلے جناب جعفر تیار نے اپنی ہون علی نوند نا جاگیر کرائی. وطن تے ولے جناب جعفر تیار. وقت نہیں میں تفصیل مضمون پڑھا, میرا بھی ڈیر سارا سفر ہے, ہر ذاکر دی سفر ہے. دعا کیتا کرو ہر ذاکر دے سفر بے خطر ہون. میرا مالک اللہ عزاداراں دی حفاظت فرما.
ਫਿਰ ਉਸੇ ਜਹਾਂਗੀਰ ਦੇ ਬੰਨੇ ਦੇ ਬਾਹਰ ਇੱਕ ਨਿੱਕਾ ਜਿਹਾ ਕਾਫਲਾ, ਜਨਾਬੇ ਫਿਜ਼ਾ, ਜਨਾਬੇ ਸਜਾਦ, ਬਸ ਮਿਹਨਤ ਦੇ ਕਰੀਬ ਆ, ਜਨਾਬੇ ਬਾਕਰ ਇਮਾਮ, ਕਾਫਲਾ ਰੁਕਿਆ ਸ਼ਾਮ ਦੇ ਬਾਹਰ। ਅਲੀ ਦੀ ਧੀ ਪਿਆ ਦੀ ਅਮਾ ਫਿਜ਼ਾ ਜੀ, ਅਲੀ ਦੀ ਧੀ, ਇੱਥੇ ਸਾਹਮਣੇ ਇੱਕ ਨਾ ਬਾਗ ਏ, ਉਸਦੀ ਮਾਲਕ ਮੈਂ ਹਾਂ। ਉਸ ਬਾਗ ਵਿੱਚ ਸ਼ਾਇਦ ਜੀ ਇੱਕ ਦਰਖਤ ਹੈ ਜਿਸ ਦੇ ਨਾਲ ਤਗਰ ਨਾਮੀ ਮੇਰੇ ਬਿਰਾ ਦੇ ਸਰ ਅਲੀ ਸਾਂਗ ਖੜਾ ਹੀ ਆਨੇ। ਵਜ੍ਹਾ ਕੀ ਆਈ? ਭੈਣ ਸਿੱਖਦੀ ਵਧੀ ਗਈ ਜੋ ਮੈਂ ਬਿਰਾ ਦੇ ਵਹਿਣ ਕਰਾਂ। ਚਲੋ ਮੈਂ ਫਿਤਰਤ ਦੇ ਇੱਕ ਜੁਮਲਾ ਆਖਾਂ, ਪਹਿਲੇ ਦੁਆ ਮੰਗੀ ਕਰ, ਇਨਸ਼ਾਅੱਲਾ ਕਿਸੇ ਦਾ ਜਵਾਨ ਬਿਰਾ ਨਾ ਮਰੇ। ਅਗਰ ਭਾਈ ਕਿਸਰ ਜੀ ਬਿਰਾ ਮਰ ਜਾਏ ਨਾ, ਅਜ਼ਾਦਾਰ ਦਫਨ ਕਰਕੇ ਘਰ ਆ ਵੈਂਦੇ ਨਾ, ਹਰ ਕੋਈ ਸਮ ਵੈਂਦੇ, ਬੈਣ ਨਹੀਂ ਸਮਦੀ। ਗੁਜਰਾਤ ਵਾਲਿਆ, ਰੋਜ਼ੇ ਦੀ ਹਾਲਤ ਵਿੱਚ ਤੁਹਾਡੀ ਇਤਨੀ ਵੀ ਹਾਏ ਨਿਕਲ ਜਾਏ ਤਾਂ ਮੇਰੇ ਵਾਸਤੇ ਕਾਫੀ ਹੈ। ਮੁਕਾਬਲੇ ਦੀ ਜਗ੍ਹਾ ਨਹੀਂ, ਜਿੱਥੇ 72 ਜਨਾਜ਼ਾ ਹੋਵੇ ਮੁਕਾਬਲੇ ਨਹੀਂ ਹੁੰਦੇ। ਗੁਜਰਾਤ ਵਾਲਿਆ, ਮੈਂਬਰ ਹੁਸੈਨ ਦੀ ਕਸਮ ਹੈ, ਬੈਣ ਬਿਰਾ ਦੇ ਕੱਪੜੇ ਵੇਦੀਏ, ਬਿਰਾ ਦਾ ਖਾਲੀ ਬਿਸਤਰ ਵੇਖ ਕੇ ਵੈਣ ਕਰ ਦਈਏ। ਸਿੱਖਦੀ ਵਧੀ ਹਾਈ ਆਉਣ ਦੀ ਮਾਂ ਜੋ ਮੈਂ ਬਿਰਾ ਦੇ ਰੱਜ ਕੇ ਵੈਣ ਕਰਾਂ। ਬਹਾਨਾ ਤਲਾਸ਼ ਕੀਤਾ, ਫਿਜ਼ਾ ਆ ਕੇ ਵੇਖਿਆ, ਦਰਖਤ ਦੇ ਹਰ ਪੱਤੇ 'ਚੋਂ ਖੂਨ ਜਾ ਰਹੀ। ਜ਼ੇਨ ਮਿਲਾਓ ਤਾਂ ਮੈਂ ਵੈਣ ਕਰਨ ਲੱਗਾ, ਹਰ ਪੱਤੇ ਸਫੇਦ ਰੰਗ ਦੇ ਪਰਿੰਦੇ ਖੂਨ ਨਾਲ ਪਰਮਸ ਕਰ ਦੇਣ, ਹਾਏ ਹੁਸੈਨ ਠਹਿ ਕੇ ਮਰ ਵੈਂਦੇ। ਮੈਂ ਜ਼ਾਕਰੀ ਵਾਸਤੇ ਨਹੀਂ ਆਖ ਰਿਹਾ, ਪੱਖੀ ਜਿਸ ਨੂੰ ਰੋਣ ਉਹ ਹੁਸੈਨ ਹੈ, ਨਹੀਂ ਰੁਣੀਆਂ ਤੇ ਸਕੀਆਂ ਬਹਿਣਾ। ਅਜ਼ਾਦਾਰ ਨਾ ਰੋਵੇ ਹੋ ਨਹੀਂ ਸਕਦਾ। ਫਿਜ਼ਾ ਮੰਦਰ ਵੇਖ ਕੇ ਵੱਜ ਕੇ ਆਈ, ਅਲੀ ਦੀਦੀ ਆ, ਬਿਰਾ ਦਾ ਦਿਨ ਦਾ ਮੌਜਦਾ ਵੇਖ। ਜਨਾਬ ਅਲੀ ਹੁਸੈਨ ਦਰਖਤ ਦੇ ਕਰੀਬ ਹੈ, ਸਫ਼ਰ ਸਾਡਾ ਰੋਜ਼ ਦਾ ਕੰਮ ਹੈ, ਬੰਦਾ ਥੱਕ ਜਾਏ ਨਾ ਫਿਰ ਟੇਕ ਲਾ ਕੇ ਬੰਦ ਹੈ। ਮੈਂ ਇਸ਼ਾਰੇ ਨਾਲ ਹੀ ਗੁਜ਼ਰ ਰਹੇ ਸਾਂ, ਮਜਬੂਰੀ ਹੈ ਅਲੀ ਦੀ ਦੀਦੀ, ਦਰਖਤ ਨਾਲ ਕੰਡ ਲਾ ਕੇ ਬਹਿ ਨਹੀਂ ਸਕੀ ਜੀ, ਕੰਡ ਦੀ ਟੇਕ ਨਹੀਂ ਲਾ ਸਕੀ। ਕਿਵੇਂ ਮਿਹਨ ਕੀਤਾ ਵੇਖਣ ਮੇਰੇ ਪਾਸ, ਇੰਜ ਕਰਕੇ ਦਰਖਤ ਨੂੰ ਹਾਂ ਨਾ ਲਾਇਆਸ, ਮੈਂ ਪਹਿਲਾ ਵੈਣ ਕੀਤਾ, ਹੁਸੈਨ ਪੱਖੀ ਮਰ ਗਏ, ਤੇਰੀ ਭੈਣ ਅਜੇ ਦਿੰਦਾ। ਦੂਜਾ ਵੈਣ ਕੀਤਾ, ਹੁਸੈਨ ਨਹੀਂ ਬੁੱਲਦਾ ਤੇਰੇ ਅਕਬਰ ਦਾ ਲਾਣਾ। ਤੀਜਾ ਵੈਣ ਪੀ ਕਰਦੀ ਆਈ, ਬਾਗ ਦਾ ਮਾਲੀ ਆਖਾਂ, ਬਾਗ ਦਾ ਮੁਜ਼ਹਿਰਾ ਆਖਾਂ, ਹੱਥ ਬੰਨ ਕੇ ਜਿਤਨੇ ਸਈਦ ਹੋ, ਮੈਂ ਮਿੰਨਤ ਨਾਲ ਇਸ਼ਾਰੇ ਨਾਲ ਗੁਜ਼ਰਾਂਗਾ, ਸਮਝ ਆ ਗਈ ਤਾਂ ਅੱਗੇ ਪੜ੍ਹਨ ਦੀ ਲੋੜ ਹੀ ਨਹੀਂ। ਬਾਗ ਦੀ ਮਾਲਕਾ ਸਮਝ ਕੇ ਨਾ, ਇਸਨੇ ਅਜਰੇ ਰਿਸਾਲਤ ਦੀ ਇੱਕ ਗੱਡੜੀ ਬਣਾਈ। ਗੱਡੜੀ ਜਾਣਦੇ ਹੋ? ਗੱਡੜੀ ਬਣਾ ਕੇ ਮੇਰੀ ਸੈਣ ਦੀ ਕੰਡ ਵਾਲੇ ਪਾਸੇ ਆ ਕੇ ਖਲੋ ਗਿਆ। ਤੀਜਾ ਵੈਣ ਪੀ ਕਰਦੀ ਆਈ, ਉਹ ਧੀਰ ਕੇ ਚ ਪੂਰੇ ਗੁਜਰਾਤ ਦਾ ਮਜਮਾ, ਸਰ ਤੇ ਅਜਰੇ ਰਿਸਾਲਤ ਦੀ ਗੱਡੜੀ ਰੱਖੀ ਸ, ਗੱਡੜੀ ਏਡੀ ਵਜ਼ਨੀ ਆਈ, ਆਉਣ ਦੀ ਮਾਂ ਮਿੱਟੀਆਂ ਤੇ ਜੜ ਗਈ। ਫਿਜ਼ਾ ਭਜ ਕੇ ਆ ਕੇ ਆ ਦੇ ਸਜਾਦ, ਜਲਦੀ ਆ ਮਾਂ ਮਰ ਗਈ ਏ, ਸੱਜਾ ਦਿਨ ਜਾਏ ਜਿਵੇਂ ਜਿੱਕ ਦੇ ਪਾਸੇ ਪਾਣੀ ਆਉਂਦੇ, ਜ਼ਖਮੀ ਸਰ ਪੂਪੀ ਦਾ ਚਾਹ ਕੇ ਸਾਨੂੰ ਤੇ ਰੱਖੇ, ਪਹਿਲਾ ਵੈਣ ਕੀਤੇ ਅੱਲਾ ਦਾ ਆਰਸ਼ ਹੱਲਣ ਲੱਗ ਪਈ, ਦੂਜਾ ਵੈਣ ਕੀਤੇ ਹੋਰਾਂ ਦੇ ਵਾਲ ਖੁੱਲ ਗਏ, ਸੈਯਦਾ ਦੇ ਮਿਲ ਅੱਲਾ ਅੱਜ ਸੱਜਾਦ ਯਤੀਮ ਹੋਏ। ਨਹੀਂ ਬੰਦਾ ਆਇਆ ਜਿਹੜਾ ਜੁਮਲੇ ਤੇ ਹੈ ਨਹੀਂ ਕਰ ਸਕਿਆ, ਆਵਾਜ਼ ਆਉਂਦੀ ਹੈ ਮੈਂ ਡਾਲਾਂ ਗਵਾਰਵੀਂ, ਮੇਰਾ ਬਾਬਾ ਵੀ ਉਹ, ਮੇਰੀ ਮਾਂ ਵੀ ਆਈ, ਮੈਂ ਡਾਲਾਂ, ਮੈਂ ਵੱਡਾ ਗਰੀਬ ਹਾਂ, ਮੇਰੀ ਸ਼ਾਮ ਦੀ ਸੰਗਤਣ ਟੁਰ ਗਈ ਹੈ, 18 ਫੇਰਾਵਾਂ ਦੀ ਬੇਵਾਰਿਸ ਬਹਿਣ, ਗੁਜਰਾਤ ਲਿਆ ਸ਼ਾਮ ਦੇ ਜੰਗਲਾਂ ਦੇ ਬਾਹਰ ਟੁਰ ਗਈ। ਨਹੀਂ ਬੰਦਾ ਸ਼ੀਆ ਜਿਹੜਾ ਜੁਮਲੇ ਤੇ ਆਏ ਨਾ ਕਰੇ, ਇੰਜ ਸਰ ਜ਼ਖਮੀ ਆਈ ਜਿਵੇਂ 19 ਰਮਜ਼ਾਨ ਬਾਬੇ ਦਾ ਸਾਰ ਜ਼ਖਮੀ ਆਈ। ਅੱਲਾ ਗਵਾਏ ਕੁਰਾਨ ਦੀਆਂ ਆਇਤਾਂ ਨੂੰ ਗੁਸਲਾਂ ਦੀ ਲੋੜ ਨਹੀਂ ਆਉਂਦੀ, ਲੇਕਿਨ ਤੇਰੀ ਮੇਰੀ ਤਰਬੀਅਤ ਵਾਸਤੇ ਤਤਹੀਰ ਦੇ ਪਰਦੇ ਲੱਗੇ, ਕੌਸਰ ਦਾ ਪਾਣੀ ਆਇਆ, ਉਰੋ ਗਲੇ ਮਾਨ ਦੀ ਨੀਅਤ ਆਈ, ਅਲੀ ਦੀਆਂ ਧੀਆਂ ਦੇ ਕਦਮਾਂ ਨਾਲ ਪਾਣੀ ਮਸ ਕਰ ਲੈ,
ਵੱਧ ਤੋਂ ਪਾਣੀ ਤਬਰੁਕ ਸਮਝ ਕੇ ਕੌਸਰੇ ਜਾ ਕੇ ਮਿਲਾਣੇ ਬੰਦਾ ਐਸ਼ੀ ਜਿਹੜਾ ਘਰੋਂ ਆਇਆ ਰੋਵਣ ਵਾਸਤੇ ਇੱਜ਼ਤ ਸੁਣ ਕੇ ਆਏ ਨਹੀਂ ਕਰਦਾ ਉਹ ਗੁਜਰਾਤ ਲਿਆ ਮੈਨ ਕੁਰਾਨ ਦੀ ਕਸਮ ਡੀਗਰ ਲੈ ਗੁਸਲ ਸ਼ੁਰੂ ਹੋਇਆ ਤੇ ਰਾਤ ਦਮ ਪਈ ਫਿਜ਼ਾ ਦਾ ਆਵਾਜ਼ ਆਏ ਸਜਾਦ ਮੈਂ ਮੂੰਹ ਤੇ ਪਾਣੀ ਪਾਵਾ ਰੁਲ ਮੋਈ ਦਾ ਮਈਆ ਤਾ ਹਲ ਵੈਂਦੇ ਆਵਾਜ਼ ਆਉਂਦੀ ਹੈ ਪਾਣੀ ਲੱਭਾ ਮੈਂ ਤੱਸੇ ਦੀ ਭੈਣ ਆਵਾਜ਼ ਆਉਂਦੀ ਹੈ ਪਾਣੀ ਲੱਭਾ ਮੇਰਾ ਪਾਣੀ ਮੰਗਦਾ ਮਰ ਮਰਹਬਾ ਬਈ ਅੱਛਾ ਬਾਬਾ ਹੌਸਲੇ ਨਾਲ ਢੇਰ ਸਾਰਾ ਮਜ਼ਮੂਨ ਹੈ ਇਹ ਤੇਰੀ ਖਾਮੋਸ਼ੀ ਨਹੀਂ ਇਹੋ ਜਿਹੀ ਮਜਲਿਸ ਦਾ ਮੈਂ ਕਾਇਲ ਹਾਂ ਹਕੀਕਤ ਦਾ ਗਿਰਜਾਇਤ ਨਹੀਂ ਹੁੰਦੇ ਹੁਸੈਨ ਧੋਖੇ ਦਾ ਨਾਂ ਨਹੀਂ ਹੁਸੈਨ ਬਖਸ਼ਿਸ਼ ਦਾ ਨਾਂ ਹੈ ਥੋੜ੍ਹਾ ਜਿਹਾ ਆਵਾਜ਼ ਵਧਾਏ ਤਾਂ ਯਾ ਮੇਰੀ ਮਦਦ ਕਰ ਦੇਵੇਂ ਅਜ਼ਾਦਾਰਾਂ ਤੱਕ ਮੈਂ ਦੋ ਵੈਣ ਪਹੁੰਚਾ ਲਵਾਂ ਮਿੰਬਰ ਦੀ ਕਸਮ ਹੈ ਗੁਸਲ ਮੁਕੰਮਲ ਹੋਇਆ ਉਹਦੇ ਬਾਅਦ ਕਿਹੜੀ ਸ਼ੈ ਦੀ ਲੋੜ ਹੁੰਦੀ ਬੋਲੋ ਕਫਨ ਦਸਤੂਰੇ ਜ਼ਮਾਨੇ ਪਹਿਲੇ ਤਾਂ ਮੰਗੀ ਕਰ ਦੋ ਆਸ਼ਲ ਕਿਸੇ ਦੀ ਦੂਰ ਪਰ ਨਹੀਂ ਹੋਈ ਧੀ ਨਾ ਮਰ ਜਾਏ ਧੀਰ ਕੇ ਬੁਰੇ ਇਲਾਕੇ ਦਾ ਮਜਮਾ ਮੈਨ ਕੁਰਾਨ ਦੀ ਕਸਮ ਹੈ ਪਿਓ ਜੇ ਦਾ ਗਰੀਬ ਹੋਵੇ ਪਹਿਲੀ ਤਲਾ ਮਿਲਦੀ ਹੈ ਤੁਹਾਡੀ ਧੀ ਮਰ ਗਈ ਹੈ ਪਿਓ ਅਸਾਂ ਵੇਖੇ ਰੋਂਦੇ ਰੋ ਗਿਆ ਦੇ ਜਲਦੀ ਨਾ ਕਰੇ ਗੱਡੀ ਸਾਡੇ ਕੋਲ ਕਫਨ ਪੇਕਾ ਪਾਉਣੇ ਅਸੀਂ ਤਾਂ ਪੇ ਰੋਂਦੇ ਆ ਪੰਜ ਦਫਾ ਫਿਜ਼ਾ ਪਰਦੇ ਚੋਂ ਹੱਥ ਵਧਾਏ ਰੋ ਗਿਆ ਦੀਏ ਸਜਾਦ ਫੁੱਫੀ ਦਾ ਕਫਨ ਦੇ ਸਜਾਦ ਰੋ ਗਿਆ ਦਿਨ ਫਿਜ਼ਾ ਮੈਂ ਗਰੀਬ ਵਾਹ ਬਈ ਵਾਹ ਅਲਹਮਦੁਲਿਲਾ ਅਲਹਮਦੁਲਿਲਾ ਹੋ ਗਈ ਮਜਲਿਸ ਤੇਰੀ ਜਵਾਨੀ ਸਲਾਮਤ ਹੋਵੇ ਭਾਈ ਹਸਨੈਨ ਜੀ ਔਖੇ ਲਫ਼ਜ਼ਾਂ ਤੇ ਆ ਗਈਆਂ ਰੋ ਕੇ ਸਯਦਾ ਦੇ ਮੈਂ ਸ਼ਾਮੇ ਗਰੀਬਾਂ ਤੋਂ ਬਾਅਦ ਵੱਡਾ ਗਰੀਬ ਫੱਟੀ ਹੋਈ ਬਾ ਮੋਢੇ ਤੋਂ ਸਜਾਦ ਲਹਾ ਕੇ ਆ ਦਿਨ ਬਣ ਪੋਸੀ ਬੇਰਾਵਾਂ ਮੋਈ ਦਾ ਕਫਨ ਗੁਜਰਾਤ ਆਲਿਆ ਕਫਨ ਪੈ ਗਿਆ ਉਹਦੇ ਬਾਅਦ ਜਨਾਜ਼ਾ ਛਾਵਣ ਦੀ ਵਾਰੀ ਆਈ ਇੰਨੇ ਪੜਦਾ ਰਾਨਾ ਗਾਜ਼ੀ ਦੀ ਭੈਣ ਦਾ ਜਨਾਜ਼ਾ ਆਈ ਜੰਨਤ ਚੋਂ ਤਾਬੂਤ ਆਇਆ ਸਾਰੇ ਦਦਾਰ ਜਾਣ ਦਿਓ ਕਿਹੜਾ ਤਾਬੂਤ ਆਈ ਇੱਥੇ ਸਜਾ ਦੀ ਰਤ ਵਧੀਏ ਫਿਜ਼ਾ ਹੱਥ ਬਣ ਗਿਆ ਦੀਏ ਮਾਂ ਮਰ ਜਾਈ ਰੋਂਦਾ ਕਿਉਂ ਏ ਸਜਾਦ ਰੋ ਕੇ ਆ ਦਿਨ ਰੋਵਾਂ ਨਹੀਂ ਤਾਂ ਕੇ ਕਰਾਂ ਮੇਰੀ ਮਾਂ ਦਾ ਜਨਾਜ਼ਾ ਚਾਣ ਵਾਲੇ ਚਾਰ ਮਰਦ ਕੋਈ ਨਹੀਂ ਫਿਜ਼ਾ ਹੱਥ ਬਣ ਗਿਆ ਦੀਏ ਸਜਾਦ ਅੱਲਾ ਦੇ ਲਾ ਤੇ ਰਤ ਰੋਕ ਅਗਲੇ ਪਾਵੇ ਪਿਓ ਤੇ ਪੁੱਤਰ ਜੋ ਪਿਛਲੇ ਮੈਂ ਚਾਵਾਂ ਅਗਲੇ ਪਾਵੇ ਪਿਓ ਤੇ ਪੁੱਤਰਾਂ ਚਾਇਨ ਖਤਮ ਅਜਲੇਸ ਪਿਛਲੇ ਪਾਵੇ ਜਨਾਬੇ ਫਿਜ਼ਾ ਬੁੱਢੜੇ ਹੱਥਾਂ ਤੇ ਚਾਈ ਆਂਦੀ ਏ ਅੱਠਵੇਂ ਕਦਮ ਤੇ ਜਨਾਜ਼ਾ ਗਈ ਏ ਸਜਾਦ ਰੋ ਕੇ ਪਿਆ ਦਿਨ ਅਕਬਰ ਮਾਂ ਮਰ ਗਈ ਈ ਹੁਸੈਨ ਪੁੱਤਰ ਦਾ ਕਬਰ ਚ ਸੀਨਾ ਚੁਮੈ ਰੋ ਰੋ ਕੇ ਸਯਦਾ ਦੇ ਉੱਠੀ ਛੋੜ ਮਜ਼ਾਰ ਹੁਣ ਸ਼ਾਮ ਮੰਨੇ ਵੋ ਮਰ ਲਾਲੇ ਦੀ ਤਸਵੀਰੇ ਮਾਂ ਮਰ ਗਈ ਈ ਇੰਜ ਨਹੀਂ ਬਈ ਇੰਜ ਨਹੀਂ ਸਾਲ ਦੀ ਮਿਹਨਤ ਜਿਤਨੇ ਦਾ ਧਾਰੋ ਹੱਥ ਬੰਨ ਕੇ ਮਿੰਨਤ ਕਰਦਾ ਮੈਂ ਜ਼ਾਕਰੀ ਵਾਸਤੇ ਨਹੀਂ ਆਖ ਰਿਹਾ ਇਹ ਕਰਬਲਾ ਲੈਂਦੀ ਤੁਹਾਡੇ ਤੇ ਮੋਹਰੇ ਜਿਸ ਵੈਣ ਵਾਸਤੇ ਦੀ ਮਿਹਨਤ ਭਾਈਜਾਨ ਕਰਾਇਆ ਨੂਰ ਦੀਆਂ ਅਮਾਰੀਆਂ ਲੜ ਲੱਗ ਪਈਆਂ ਆਵਾਜ਼ ਆਉਂਦੇ ਰਾਧਿਓ ਮੈਂ ਅਲੀ ਆ ਗਈਆਂ ਉਹਦੇ ਬਾਅਦ ਆਵਾਜ਼ ਆਏ ਰਾਧਿਓ ਮੈਂ ਹੁਸੈਨ ਆ ਗਈਆਂ ਆਉਣ ਦੀ ਮਾਂ ਕਫਨ ਚ ਤੜਪੀਏ ਰੋ ਕੇ ਆਦੀਆਂ ਸਜਾਦ ਅੱਲਾ ਦੇ ਨਾਂ ਤੇ ਦੱਸਾ ਉਹ ਕਿਉਂ ਨਹੀਂ ਆਇਆ ਉਹ ਸੁਣ ਮੌਤ ਮੇਰੀ ਆਮਾ ਉਮਲ ਬਨੀਲ ਲਾਲੇ ਉਹ ਕਿਆ ਰਾਂਝ ਰਾਂਦਾ ਮਾਲਿਕ ਅੱਲਾ ਇਬਾਦਤ ਕਬੂਲ ਫਰਮਾ